हेलो जी, सोनिया वर्मा ब्लॉग चैनल के सब का स्वागत है। वेलकम बैक टू माई चैनल। किवें हो सारे? मैं उम्मीद करती हूँ सारे ठीक ही होंगे। तो वीडियो चैनल में सबसक्राइब करो जे नवे हो, तो वीडियो शेयर करा करो। चंगी लगती अज बनावे अपना पत्ता गोभी, मटर और पत्ता गोभी की रेसिपी बनावे नाइट के डिनर रूटीन। तो पहला आपू कट कर लेना, ये उपर वाली सारी लेयर उतार देनी है। इन आप बरीक बरीक कट लेंगे। कटन तो बाद मैं वॉश भी करूँगी दो तीन बारी। तो वॉश जरूर करना चाहिए क्योंकि करोना फैलिया हुआ। सो अपने आप को और अपने बच्चों को सेफ रखो। वीडियो थोड़ी लेट हो गई इस करके क्योंकि एक प्रांजल का फ्रेंड सीगा जिदी ने पहला वीडियो भी पाई हुई सी मटर वाले चावल की, और डैथ हो गई। सो इस करके मूड थोड़ा ऑफ सीगा। 13 प्लस एज सी उसकी, तो बहुत ही उसकी डैथ का धक्का लग गया मन में। सो सैड होने करके मैं तो वीडियो नहीं पाई। अब भी बहुत मुश्किल ना ही वीडियो बना रही है मैं। सो मैं सारे सॉरी कह रही हूँ अपने वालों। मैं लास्ट भी उसको भी पिक भी पाऊँगी। प्लीज़ तुम जो वास्ते प्रे करो कि परमात्मा उन्हें अपने चरणों के निवास देवे, उसकी आत्मा को शांति मिले। बहुत ही थोड़े समय के इस दुनिया तो चला गया। सो इस तरह किसी नाल भी ना हो गए जिस तरह वो होया मम्मा पापा नाल। 13 साल की उम्र क्या होंगी है एक बच्चे वास्ते जिन्हें अपनी जिंदगी दे विच कुछ भी नहीं देखा है। अपने सुपने अधूरे लेके इस दुनिया तो चला गया। पता नहीं वाहेगुरु ने क्यों इन्नी छोटी उम्र के अपने कोल बुला लिया। सो प्लीज़ तुसी भी सारे प्रे करो दे लई। बहुत ही नेक बच्चा सीगा, इंटैलीजेंट सीगा, टॉपर सी उस क्लास दे विच। ते एकदम वो अपना विछोड़ा दे के झटका है जां दे के गया जिहड़ा कभी नहीं पूरा होना। परमात्मा दे मम्मी पापा नूं इस दुख चो निकलण दी ताकत देण। सो जद भी वो भी याद आती है तब मन बहुत उदास हुंदा। प्रांजल भी बहुत दुखी हुंदा क्योंकि वह हमेशा प्रांजल के नाल रहिंदा सीगा। प्रांजल नूं याद बहुत करदा सीगा। उहदा नाम है महेश कुमार, ते घर दा नाम है हनी। कई वीडियोज़ के देखा भी होना, वो साढ़े घर आंदा जाता रहा अक्सर। तो हूँ वो दो तीन दिन तो बीमार रह रहा है। पता नहीं उन्हें किस तरह का फूड पॉइजन होया या क्या यह जहाँ बीतिया जोड़ा, एकदम ही वो डैथ हो गई हॉस्पिटल जाने तो पहला ही। सो मैं बहुत अफसोस है इस गल का कि अचानक इस तरह वो इस दुनिया तो चला गया। ये उम्र बच्चों की जान भी नहीं होंगी है, सगो वे होकर माँ बाप का सहारा बन दिता। पर वो तो अपने माँ बाप ने एकदम धोखा दे के चला गया। क्यों वाहेगुरु जी ने परमात्मा ने इस तरह किया? इन गलों का तो अपन नहीं पता है, वही भेजन वाला वही ले जाने वाला। सो क्या कर सकते हैं हम, कुदरत का भाणा मन के चलना पैना। हम जी पत्ता गोभी अपनी कट हो चुकी है, तो थोड़ी जी मैं होर कटिंग कर दी फिर दिखाने तुम लास्ट जी। सब्जी अपनी सारी कट हो चुकी है, पत्ता गोभी सारी कट ली है अपने। तो ये मटर पावे अपना, मटर मेरे को रखे हुए हैं कट के लेनी है फ्रिज के विचों। तो फिर आप सब्जी मटर कट के ना गर्म पानी में पा लेंगे ताकि लाइक कर दे उस तरह से बना सकते हो। फिर आप सब्जी बनावांगे। लो जी हूँ आप नीचे आ चुके हैं, तो आप इन करा वॉश चंगी तरह। तो होर भी जो लसन प्याज उन्होंने कट कर लाँगे, आलू नूं कट कर लाँगे चंगी तरह। आप वॉश करना इनू ठीक है जी। लो जी ये तो अपनी वॉश हो चुकी है, हूँ आप पानी कट देना। फिर आप मटर है जोड़े उन्होंने वॉश कर देने, फ्रीजर के दे रखते हैं ना। तुम इन गर्म पानी के पा के रख सकते हो, बट ये हजे इन्ने हार्ड नहीं हुए है। इन्हों आप वॉश कर लाँगे चंगी तरह।
ਤੇ ਉਸ ਤੋਂ ਬਾਅਦ ਆਪਾਂ ਈਵਨਿੰਗ ਦੇ ਸਨੈਕਸ ਬਣਾਵਾਂਗੇ, ਸੈਂਡਵਿਚ ਪਨੀਰ ਵਾਲੇ। ਇਹ ਚਟਨੀ ਮੈਂ ਘਰ ਬਣਾਈ ਹੋਈ ਹੈ, ਇੱਧਰ ਮਿਕਸਚਰ ਬਣਾਇਆ ਹੋਇਆ ਮਿਓਨੀਜ਼ ਵਗੈਰਾ ਪਾ ਕੇ, ਜੋ ਵੀ ਤੁਸੀਂ ਲਾਈ ਕਰਦੇ, ਨਮਕ ਮਿਰਚ, ਮਿਓਨੀਜ਼, ਸੌਸਿਸ ਵਗੈਰਾ, ਮੋਜ਼ਰੇਲਾ ਚੀਜ਼ ਹੋ ਗਿਆ, ਅਤੇ ਦੂਸਰਾ ਸਿੰਪਲ ਵਾਲਾ ਹੋ ਗਿਆ, ਚਾਹ ਦੇ ਨਾਲ ਸੈਂਡਵਿਚ ਬਣਾਵਾਂਗੇ। ਲਓ ਜੀ, ਇਹਦੇ ਉੱਪਰ ਅਪਲਾਈ ਕਰ ਦੇਣਾ ਆਪਾਂ ਨੇ, ਪੂਰੇ ਦੇ ਉੱਪਰ ਸਪਰੈਡ ਕਰਕੇ ਫਿਰ ਆਪਾਂ ਚੀਜ਼ ਲਗਾਵਾਂਗੇ। ਇਸੇ ਤਰ੍ਹਾਂ ਦੂਸਰਾ ਸਲਾਈਸ ਰੈਡੀ ਕਰ ਲੈਣਾ। ਚੀਜ਼ ਆਪਾਂ ਉਹ ਯੂਜ਼ ਕਰਾਂਗੇ ਜਿਹੜਾ ਪੀਜ਼ਾ ਦੇ ਵਿੱਚ ਯੂਜ਼ ਹੁੰਦਾ। ਕੈਚਅਪ ਵੀ ਤੁਸੀਂ ਲਗਾ ਸਕਦੇ ਹੋ, ਔਰ ਮੈਸ਼ ਆਲੂ ਹੁੰਦੇ ਜਿਹੜੇ ਬੋਇਲ, ਉਹਦੇ ਵੀ ਤੁਸੀਂ ਸੈਂਡਵਿਚ ਬਣਾ ਸਕਦੇ ਹੋ, ਬਹੁਤ ਟੇਸਟੀ ਔਰ ਯੰਮੀ ਬਣਦੇ ਆ। ਦੋ ਮੈਂ ਰੈਡੀ ਕਰ ਚੁੱਕੀ, ਇਸੇ ਤਰ੍ਹਾਂ ਮੈਂ ਅੱਗੇ ਵੀ ਰੈਡੀ ਕਰੂੰਗੀ ਹੋਰ, ਅਤੇ ਮੈਂ ਦਊਂਗੀ ਵਰਮਾ ਜੀ ਨੂੰ। ਆ ਜਾਓ ਤੁਸੀਂ ਵੀ ਚਾਹ ਪੀਓ ਸ਼ਾਮ ਦੀ ਸੈਂਡਵਿਚ ਦੇ ਨਾਲ, ਹਲਕਾ ਫੁਲਕਾ ਖਾਣਾ, ਔਰ ਫਟਾਫਟ ਬਣ ਕੇ ਰੈਡੀ ਵੀ ਹੋ ਜਾਂਦੇ ਆ ਇਹ। ਅਤੇ ਬਹੁਤ ਹੀ ਯੰਮੀ ਲੱਗਦੇ ਆ, ਆਪਣੇ ਸਟਾਈਲ ਨਾਲ ਜਿਸ ਤਰ੍ਹਾਂ ਵੀ ਤੁਸੀਂ ਲਾਈਕ ਕਰਦੇ ਹੋ, ਉਸ ਤਰ੍ਹਾਂ ਤੁਸੀਂ ਵੈਜੀਟੇਬਲ ਥੋੜ੍ਹਾ ਸੋਟੇ ਕਰਕੇ ਉਹ ਵੀ ਐਡ ਕਰ ਸਕਦੇ ਹੋ, ਜਾਂ ਸੈਂਡਵਿਚ ਮੇਕਰ ਆਉਂਦਾ ਇਲੈਕਟ੍ਰਿਕ, ਉਹਦੇ ਵਿੱਚ ਵੀ ਤੁਸੀਂ ਬਣਾ ਸਕਦੇ ਹੋ, ਬਹੁਤ ਹੀ ਵਧੀਆ ਬਣਦੇ ਆ। ਉਸ ਤੋਂ ਬਾਅਦ ਆਪਾਂ ਬਣਾਵਾਂਗੇ ਸਬਜ਼ੀ। ਲਓ ਜੀ, ਇਹ ਵੀ ਆਪਣਾ ਰੈਡੀ ਹੋ ਚੁੱਕਿਆ। ਬਟਰ ਵੀ ਲਗਾ ਸਕਦੇ ਹੋ, ਦੇਸੀ ਘੀ ਵੀ ਜਿਸ ਤਰ੍ਹਾਂ ਤੁਸੀਂ ਲਾਈਕ ਕਰਦੇ ਹੋ। ਇਹ ਜਿਹੜਾ ਬਟਰ ਹੈ ਇਹ ਫੈਟ ਫਰੀ ਹੈ, ਕਿਉਂਕਿ ਬਹੁਤਾ ਫੈਟ ਖਾਣਾ ਮੈਂ ਲਾਈਕ ਨਹੀਂ ਕਰਦੀ, ਸੋ ਇਹ ਬਟਰ ਦਾ ਬਟਰ ਵੀ ਹੈ, ਨਾਲੇ ਖਾਣ ਦੇ ਵਿੱਚ ਵੀ ਟੇਸਟੀ ਲੱਗਦਾ। ਲਓ ਜੀ, ਸੈਂਡਵਿਚ ਆਪਣੇ ਬਣ ਚੁੱਕੇ ਹੈ। ਲਓ ਜੀ, ਮਟਰ ਵੀ ਵਾਸ਼ ਕਰ ਲਏ ਆ, ਇਹ ਪੱਤਾ ਗੋਭੀ, ਅਤੇ ਆਪਾਂ ਬਣਾਵਾਂਗੇ ਸਬਜ਼ੀ। ਅਤੇ ਆ ਪਿਆਜ਼, ਲਸਣ ਔਰ ਟਮਾਟਰ ਕੱਟ ਕਰ ਲਏ ਆ, ਅਦਰਕ ਮਿਰਚ ਦਾ ਪੇਸਟ ਬਣਿਆ ਹੋਇਆ ਆਪਣੇ ਕੋਲ ਰੈਡੀ ਹੈ, ਅਤੇ ਹੁਣ ਆਪਾਂ ਕੜਾਹੀ ਰੱਖਾਂਗੇ। ਆਪਾਂ ਬਣਾਵਾਂਗੇ ਪੱਤਾ ਗੋਭੀ ਔਰ ਮਟਰ ਦੀ ਸਬਜ਼ੀ। ਲਓ ਜੀ, ਓਇਲ ਆਪਣਾ ਗਰਮ ਹੋ ਚੁੱਕਿਆ, ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਿੰਗ ਥੋੜ੍ਹੀ ਜੀ, ਜੀਰਾ, ਅਤੇ ਆ ਇਹ ਡਰਾਈ ਕੜੀ ਪੱਤਾ ਜਾਂ ਕੜੀ ਲੀਵਸ ਵੀ ਬੋਲ ਸਕਦੇ ਹਾਂ, ਇਹ ਆਪਾਂ ਕ੍ਰਸ਼ ਕਰਕੇ ਪਾ ਦੇਣੇ ਆ। ਉਸ ਤੋਂ ਬਾਅਦ ਆਪਾਂ ਲਸਣ ਪਾਵਾਂਗੇ, ਥੋੜ੍ਹੀ ਜਿਹੀ ਫਰਾਈ ਕਰਾਂਗੇ ਜੀ। ਫਿਰ ਪਿਆਜ਼ ਪਾਵਾਂਗੇ, ਥੋੜ੍ਹੀ ਦੇਰ ਫਰਾਈ ਕਰ ਲਿਆ ਆਪਾਂ। ਅਦਰਕ ਹਰੀ ਮਿਰਚ ਦਾ ਪੇਸਟ, ਇਹਨਾਂ ਨੂੰ ਭੁੱਲ ਲਾਂਗੇ ਤਾਂ ਕਿ ਸੌਫਟ ਹੋ ਜਾਣ ਥੋੜ੍ਹਾ। ਤਿੰਨ ਤੋਂ ਚਾਰ ਮਿੰਟ ਆਪਾਂ ਇਹਨਾਂ ਨੂੰ ਭੁੱਲ ਲਾਂਗੇ। ਲਓ ਜੀ, ਆਪਾਂ ਚੈੱਕ ਕਰਦੇ ਹਾਂ ਮਟਰ ਸੌਫਟ ਹੋ ਗਏ ਜਾਂ ਨਹੀਂ। ਮਟਰ ਆਪਣੇ ਜਿਹੜੇ ਸੌਫਟ ਹੋ ਚੁੱਕੇ ਆ, ਇਸ ਸਟੇਜ ਦੇ ਉੱਪਰ ਆਪਾਂ ਇਹ ਵਾਲੀ ਪੱਤਾ ਗੋਭੀ ਪਾਵਾਂਗੇ। ਮਿਕਸ ਕਰ ਲੈਣਾ ਨਾ, ਇਹਨੂੰ ਵੀ ਆਪਾਂ ਥੋੜ੍ਹੀ ਦੇਰ ਕੁੱਕ ਕਰਾਂਗੇ, ਇੱਕ ਦੋ ਮਿੰਟ ਮਸਾਲੇ ਆਪਾਂ ਬਾਅਦ 'ਚ ਐਡ ਕਰਾਂਗੇ, ਤਾਂ ਕਿ ਵਧੀਆ ਕਲਰ ਆਵੇ ਸਬਜ਼ੀ ਦੇ ਵਿੱਚ। ਕੁਛ ਲੋਕ
ਵੇੜੇ ਚ ਸੁੱਕੇ ਮਸਾਲੇ ਪਹਿਲਾਂ ਐਡ ਕਰ ਸਕਦੇ ਕਰਦੇ ਹਾਂ ਕੁਛ ਬਾਅਦ ਚ ਕਰਦੇ ਹਾਂ ਆਪਣੀ ਮਰਜ਼ੀ ਹੈ ਪਰ ਮੈਂ ਅੱਜ ਇਸੇ ਤਰ੍ਹਾਂ ਬਣਾ ਕੇ ਦਿਖਾਉਂਦੀ ਤੁਹਾਨੂੰ ਪਹਿਲਾਂ ਆਪਾਂ ਇਹਨੂੰ ਫਰਾਈ ਕਰਾਂਗੇ ਫਿਰ ਆਪਾਂ ਮਸਾਲੇ ਐਡ ਕਰਾਂਗੇ ਉਹਦੇ ਨਾਲ ਪਤਾ ਲੱਗ ਜੂਗਾ ਪਾਣੀ ਜਿੰਨਾ ਛੱਡਿਆ ਆਪਣੀ ਗੋਭੀ ਨੂੰ ਬਹੁਤ ਹੀ ਵਧੀਆ ਬਣ ਗਈ ਇਸ ਤਰੀਕੇ ਨਾਲ ਵੀ ਬਣਾਉਂਗੇ ਤੁਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਕੱਟ ਕੇ ਫਰਾਈ ਕਰਕੇ ਪਾ ਸਕਦੇ ਹੋ ਜੇ ਥੋੜ੍ਹੀ ਸਪਾਈਸੀ ਖਾਂਦੇ ਹੋ ਚਲੋ ਜੀ ਆਪਾਂ ਇਹਨੂੰ ਵੀ ਕੁੱਕ ਕਰ ਲੈਂਦੇ ਥੋੜ੍ਹੀ ਦੇਰ ਆਪਣੀ ਇਹ ਕੁੱਕ ਹੋ ਚੁੱਕੀ ਹੈ ਅਤੇ ਹੁਣ ਇਸੇ ਸਟੇਜ ਉੱਪਰ ਆਪਾਂ ਇਹਦੇ ਵਿੱਚ ਥੋੜ੍ਹੇ ਸਪਾਈਸਿਸ ਐਡ ਕਰਾਂਗੇ ਇਸ ਤਰ੍ਹਾਂ ਇਹ ਟਮਾਟਰ ਹੋ ਗਏ ਇਹ ਪਾ ਲੈਣੇ ਆ ਇਹਦੇ ਨਾਲ ਕਲਰ ਰੈਡ ਰਹੂਗਾ ਕਿਉਂਕਿ ਲਾਸਟ ਦੇ ਵਿੱਚ ਪਾਏ ਹਨ ਸੋ ਇਸ ਤਰ੍ਹਾਂ ਵੀ ਪਾ ਸਕਦੇ ਹੋ ਪਿਊਰੀ ਬਣਾ ਕੇ ਜਿਸ ਟਾਈਮ ਤੁਸੀਂ ਲਾਈਕ ਕਰਦੇ ਹੋ ਨਮਕ ਸਵਾਦ ਅਨੁਸਾਰ ਹਲਦੀ ਥੋੜ੍ਹੀ ਜਿਹੀ ਕਿਉਂਕਿ ਆਪਾਂ ਥੋੜ੍ਹਾ ਗ੍ਰੀਨ ਕਲਰ ਰੱਖਾਂਗੇ ਇਹਦਾ ਨਹੀਂ ਤਾਂ ਗ੍ਰੀਨ ਕਲਰ ਖਤਮ ਹੋ ਜੂਗਾ ਅਤੇ ਧਨੀਆ ਪਾਊਡਰ ਅਗਰ ਤੁਸੀਂ ਗਰਮ ਮਸਾਲਾ ਖਾਂਦੇ ਤਾਂ ਐਡ ਕਰ ਸਕਦੇ ਮੈਂ ਨਹੀਂ ਖਾਂਦੀ ਸੋ ਮੈਂ ਇਸ ਲਈ ਨਹੀਂ ਖਾਂਦੀ ਸਿਰਫ ਧਨੀਆ ਪਾਊਡਰ ਹੀ ਪਾਉਂਗੀ ਰੈੱਡ ਚਿੱਲੀ ਪਾਊਡਰ ਵੀ ਤੁਸੀਂ ਐਡ ਕਰ ਸਕਦੇ ਹੋ ਬਸ ਮੈਂ ਇਹੀ ਦੋ ਤਿੰਨ ਮਸਾਲੇ ਐਡ ਕਰੂੰਗੀ ਅਤੇ ਇਹਨੂੰ ਮਿਕਸ ਕਰੂੰਗੀ ਆਪਾਂ ਇਹਨੂੰ 5 ਤੋਂ 7 ਮਿੰਟ ਢੱਕ ਕੇ ਪਕਾਵਾਂਗੇ ਚੰਗੀ ਤਰ੍ਹਾਂ ਸਟੀਮ ਦੇ ਵਿੱਚ ਜਦ ਤੱਕ ਕਿ ਗੋਭੀ ਇਹਦੀ ਆਪਣੀ ਪੂਰੀ ਤਰ੍ਹਾਂ ਗਲਦੀ ਨਹੀਂ ਹੈਗੀ ਔਰ ਥੋੜ੍ਹੀ ਰਿਡਿਊਸ ਨਹੀਂ ਹੁੰਦੀ ਜਲਦੀ ਮਿਕਸ ਹੋ ਗਈ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ 5 ਮਿੰਟ ਬਾਅਦ ਚੈੱਕ ਕਰਾਂਗੇ ਅਤੇ ਆਪਾਂ ਚੈੱਕ ਕਰਦੇ ਹਾਂ ਕਿੰਨੀ ਕੁੱਕ ਹੋ ਜਾਂਦੀ ਦੇਖੋ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਸਬਜ਼ੀ ਆਪਣੀ ਬਣ ਕੇ ਰੈਡੀ ਹੋ ਚੁੱਕੀ ਹੈ ਬਸ ਇੰਨਾ ਹੀ ਪਕਾਉਣਾ ਬਾਕੀ ਆਪਣੀ ਜਿਹੜੀ ਥੋੜ੍ਹੀ ਬਹੁਤੀ ਕਮੀ ਹੈ 5-10% ਕੁਕਿੰਗ ਦੀ ਉਹ ਆਪਣੀ ਜਦੋਂ ਆਪਾਂ ਢੱਕਾਂਗੇ ਉਹਦੇ ਵਿੱਚ ਭਾਂਫ ਦੇ ਵਿੱਚ ਬਣ ਜੂਗੀ ਸਟੀਮ ਦੇ ਵਿੱਚ ਸੋ ਮੈਂ ਤੁਹਾਨੂੰ ਸਰਵ ਕਰਕੇ ਦਿਖਾ ਦਿੰਦੀ ਹਾਂ ਆਪਾਂ ਧਨੀਆ ਰੱਖ ਦਿੰਦੇ ਹਾਂ ਥੋੜ੍ਹਾ ਜਿਹਾ ਲਓ ਜੀ ਗਰਮਾ ਗਰਮ ਆਪਣੀ ਸਬਜ਼ੀ ਬਣ ਕੇ ਰੈਡੀ ਤੁਸੀਂ ਵੀ ਬਣਾਇਓ ਬੱਚਿਆਂ ਨੂੰ ਖਿਲਾਇਓ ਆਪਣੇ ਨੂੰ ਬਹੁਤ ਟੇਸਟੀ ਔਰ ਯੰਮੀ ਰੈਸਪੀ ਹੈ ਫਟਾਫਟ ਬਣਨ ਵਾਲੀ ਹੈ ਔਰ ਵਿੰਟਰ ਸੀਜ਼ਨ ਦੇ ਵਿੱਚ ਤਾਂ ਇਹ ਜ਼ਿਆਦਾ ਮਿਲਦੀ ਹੈ ਕੈਬੇਜ ਤੁਸੀਂ ਜ਼ਰੂਰ ਟਰਾਈ ਕਰੋ ਇਸ ਰੈਸਪੀ ਨੂੰ ਤੇਰੇ ਮੂੰਹੋਂ ਨਾ ਸੁਣਿਆ ਮਾਂ ਬੇਪੁੱਤ ਜਾਂਦੀ।